ਸਾਰਿਆਂ ਨੂੰ ਦੱਸਿਆ ਜਾਂਦਾ ਹੈ ਕਿ ਜਿਹੜਾ ਇਹ ਕੈਂਪ ਆ ਇਸ ਸਾਲ ਲਾਇਆ ਜਾਂਦਾ ਹੈ ਇਹ ਯੂਨਾਈਟਡ ਸਿੱਖ ਮਿਸ਼ਨ USA ਕੈਲੀਫੋਰਨੀਆ USA ਵੱਲੋਂ ਲਾਇਆ ਜਾਂਦਾ ਹੈ। ਇਹਨਾਂ ਦਾ ਸਾਰਾ ਖਰਚਾ ਸਰਦਾਰ ਜਾਗਰ ਸਿੰਘ ਰੁੱਪਲ ਕਰਦੇ ਹਨ। ਅੱਜ ਵੀ ਜਿਹੜਾ ਆਪਾਂ ਕੈਂਪ ਲਾ ਰਹੇ ਹਾਂ ਆਏ ਵਾਰ ਸਾਊਥ ਉੱਤੇ ਪ੍ਰੇਸ਼ ਕੀਤਾ ਜਾਂਦਾ ਹੈ ਅਤੇ ਪਿਛਲੀ ਵਾਰ 8 ਅੱਖਾਂ ਪਾ ਦਿਆਂ ਪੂਰੀਆਂ ਪਾਈਆਂ ਗਈਆਂ ਅਤੇ 40 ਅੱਖਾਂ ਸਾਫ਼ ਕੀਤੀਆਂ ਗਈਆਂ। ਸਾਰਾ ਕੰਮ ਸਰਦਾਰੀ ਜਾਗਰ ਸਿੰਘ ਵੱਲੋਂ ਖਰਚਾ ਕੀਤਾ ਜਾਂਦਾ ਹੈ ਅਤੇ ਯੂਨਾਈਟਡ ਸਿੱਖ USA ਵੱਲੋਂ ਇਹ ਸਾਰਾ ਆਰ ਕੀਤਾ ਜਾਂਦਾ ਹੈ। ਸਾਰੇ ਬੰਦੇ ਸਾਡੇ ਨਾਲ ਹੈ, ਮਾਸਟਰ ਰਣਜੀਤ ਸਿੰਘ ਜੀ ਅਤੇ ਜਸਪਾਲ ਸਿੰਘ ਜੀ ਢੀਲਸਾ ਅਤੇ ਠੇਕੇਦਾਰ ਨਿਰਮਲ ਸਿੰਘ ਜੀ, ਇਹ ਬੰਦੇ ਸਾਰੇ, ਬਾਕੀ ਜਗਤਾਰ ਸਿੰਘ ਜੀ। ਅੱਜ ਕੈਂਪ ਦਾ ਉਦਘਾਟਨ ਮਨਜੀਤ ਕੌਰ ਉੱਪਲ, ਪਤਨੀ ਜਾਗਰ ਸਿੰਘ ਉੱਪਲ ਕਰ ਦੇਣਗੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਰਦਾਰ ਪ੍ਰੀਤ ਸਿੰਘ ਜੀ ਨੇ ਦੱਸਿਆ, ਇਹ ਕੈਂਪ ਯੂਨਾਈਟਡ ਸਿੱਖ ਮਿਸ਼ਨ USA ਦੀ ਸੰਸਥਾ ਲਗਾ ਰਹੀ ਹੈ ਅਤੇ ਸਰਦਾਰ ਹਾਕਮ ਸਿੰਘ ਜੀ ਦੀ ਯਾਦ ਦੇ ਵਿੱਚ ਹਰ ਸਾਲ ਇਹ ਕੈਂਪ ਲੱਗਦਾ ਹੈ ਅਤੇ ਅਸੀਂ ਬੜੇ ਧੰਨਵਾਦੀ ਹਾਂ ਔਰ ਬਹੁਤ ਖੁਸ਼ ਹਾਂ ਕਿ ਇਸ ਦਾ ਉਦਘਾਟਨ ਬੀਬੀ ਮਨਜੀਤ ਕੌਰ ਜੀ, ਜੋ USA ਤੋਂ ਆਏ ਹਨ, ਉਹਨਾਂ ਨੇ ਆਪ ਕੀਤਾ ਹੈ। ਉਹਨਾਂ ਦੀ ਹਾਜ਼ਰੀ ਦੇ ਵਿੱਚ ਇਹ ਕੈਂਪ ਜਿਹੜਾ ਆ ਇਹ ਲਾਇਆ ਜਾ ਰਿਹਾ ਹੈ। ਸਾਰੇ ਪੇਸ਼ੈਂਟਸ ਲਈ ਦੁਆ ਹੈ ਕਿ ਉਹ ਬਿਲਕੁਲ ਠੀਕ ਠਾਕ ਹੋ ਕੇ ਜਾਣ, ਜਿਵੇਂ ਪਹਿਲਾਂ ਸਾਰੇ ਜਿਹੜੇ ਕੈਂਪ ਹੈਗੇ ਆ ਉਹ ਬੜੇ ਕਾਮਯਾਬ ਰਹੇ। ਅੱਖਾਂ ਦੇ ਮਾਹਰ ਡਾਕਟਰ TS ਬਰਾੜ ਜੀ, ਉਹਨਾਂ ਦੀ ਟੀਮ ਵੀ ਇੱਥੇ ਪਹੁੰਚ ਚੁੱਕੀ ਹੈ ਅਤੇ ਉਹ ਬਹੁਤ ਹੀ ਧਿਆਨ ਦੇ ਨਾਲ ਦੇਖਦੇ ਹਨ ਅਤੇ ਸਾਰੇ ਹੀ ਉਹਨਾਂ ਦੇ ਓਪਰੇਸ਼ਨ ਜਿਹੜੇ ਆ ਉਹ ਸਫਲ ਹੋਏ ਹਨ। ਸੋ ਇਸ ਵਾਰ ਵੀ ਆਸ ਹੈ ਕਿ ਤੁਸੀਂ ਜੋ ਵੀ ਮਨੋਕਾਮਨਾ ਲੈ ਕੇ ਆਏ ਹੋ ਉਹ ਪੂਰੀਆਂ ਹੋਣਗੀਆਂ। ਬੀਬੀ ਜੀ ਦਾ ਬਹੁਤ ਬਹੁਤ ਧੰਨਵਾਦ, ਉੱਪਲ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜੀ ਤੁਹਾਡਾ? ਜਗਦੇਵ ਸਿੰਘ, ਪਿੰਡ ਜੀ ਰਾਜਸਥਾਨ ਦਾ ਮਛੇਲੀ ਸਰਦੂਰ ਸ਼ਹਿਰ। ਉਹ ਸਾਡੇ ਰਿਸ਼ਤੇਦਾਰੀ 'ਚੋਂ ਇੱਕ ਲੜਕੀ ਆ, ਉੱਥੇ ਕੋਟਕਪੂਰੇ ਔਖਾ ਅੱਜ ਕੰਮ ਕਰਦੀ, ਉਸ ਤੋਂ ਪਤਾ ਚੈੱਕ ਤਾਂ ਕਰਾਈਆਂ ਨਹੀਂ ਜੀ ਅੱਜ ਤੱਕ। ਕਿਉਂ? ਉੱਥੇ ਮਟੀਲੀ ਇੱਕ ਡਾਕਟਰ ਸੀ, ਉਹਦੇ ਕੋਲੋਂ ਕਰਾਈਆਂ ਸੀ, ਉਹਦਾ ਸੀਗਾ ਆਹ ਦਵਾਈ ਪਾਈ ਜਾਂ ਠੀਕ ਹੋ ਜਾਏਗਾ ਕਿ। ਹਾਂਜੀ, ਉਹਦੇ ਨਾਲ ਕੋਈ ਫਾਇਦਾ ਨਹੀਂ। ਅੱਜ ਇੱਥੇ ਆਏ ਹਾਂ। ਹਾਂਜੀ, ਡਾਕਟਰ ਨੇ ਦਿਖਾਇਆ, ਕੀ ਦੱਸਿਆ ਡਾਕਟਰ ਨੇ? ਡਾਕਟਰ ਨੇ ਕਿਹਾ ਆਪਰੇਸ਼ਨ ਹੋਊਗਾ ਜੀ। ਹੁਣ ਤੁਸੀਂ ਆਪਰੇਸ਼ਨ ਕਰਵਾਉਣਾ ਚਾਹੁੰਦੇ ਹੋ? ਹਾਂਜੀ। ਕੋਈ ਪੈਸਾ ਕਿਸੇ ਨੂੰ ਪਰਚੀ ਦਲੇ ਹੋਈ? ਕੋਈ ਪੈਸਾ ਨਹੀਂ ਜੀ। ਬਹੁਤ ਵਧੀਆ ਜੀ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ, ਮੇਰੇ ਸੇਵਾ ਕਰਦੇ ਹੋ। ਛੋਟੀ ਪਾਈ ਜੀ, ਜਦੋਂ ਪਾਈ ਕਰ ਇਹ ਪੇਪਰ ਗਿਆ ਜੀ। ਕਿੰਨੀ ਉਮਰ ਹੋ ਗਈ ਤੁਹਾਡੀ? ਮੇਰੀ ਹੈਗੀ 55 ਸਾਲ। ਕਦੀ ਅੱਖਾਂ ਪਹਿਲਾਂ ਚੈੱਕ ਕਰਾਈਆਂ? ਹੁਣ ਜੀ ਸਾਫ ਨਹੀਂ। ਡਾਕਟਰ ਨੂੰ ਮਿਲਿਆ, ਕੀ ਦੱਸਿਆ ਡਾਕਟਰ ਨੂੰ? ਮਿਲਿਆ ਉਹਨਾਂ ਦੀ ਗਾਈਡ ਹੋਊ। ਬਹੁਤ ਵਧੀਆ ਜੀ, ਬਹੁਤ ਵਧੀਆ, ਧੰਨਵਾਦ ਇਹਨਾਂ ਦਾ। ਨਾਮ ਕੀ ਤੁਹਾਡਾ? ਜਗਦੀਪ। ਪਿੰਡ ਕਿਹੜਾ ਜੀ? ਪੰਜ ਗਰਾਂ ਦੀ ਛੋਟੀ। ਇਹ ਤੁਹਾਡੇ ਕੀ ਲੱਗਦੇ ਨੇ? ਡੈਡੀ ਲੱਗਦਾ। ਕੀ ਹੋਇਆ ਇਹਨਾਂ ਨੂੰ? ਅੱਖਾਂ ਤੋਂ ਹੀ ਜੀਦਾ ਨਹੀਂ, ਇਹਨੂੰ ਹੋ ਗਿਆ ਮਹੀਨਾ ਵੀ ਹੋਇਆ। ਪਹਿਲਾਂ ਠੀਕ ਸੀ? ਪਹਿਲਾਂ ਤੁਰਿਆ ਫਿਰਦਾ ਸੀ। ਪਹਿਲਾਂ ਤੁਰਿਆ ਫਿਰਦਾ ਦਿਖਾਇਆ ਸੀ ਡਾਕਟਰ ਨੂੰ ਕਿਸੇ ਨੂੰ ਕਿ ਨਹੀਂ? ਨਹੀਂ। ਕਿਉਂ ਨਹੀਂ ਲੈ ਕੇ ਗਏ ਤੁਸੀਂ ਡਾਕਟਰ? ਗਰੀਬ ਆਦਮੀ ਜੀ ਨਹੀਂ ਆਇਆ। ਤੇ ਹੁਣ ਡਾਕਟਰ ਨੂੰ ਦਿਖਾ ਲਿਆ ਇੱਥੇ? ਹਾਂਜੀ। ਕੀ ਦੱਸਿਆ ਡਾਕਟਰ ਨੇ? ਉਹਨਾਂ ਦੇ ਪਾ ਦਾਂਗੇ ਲੈਂਚ। ਕਿਹੜਾ ਨਾਮ? ਪਿੰਡ ਭੂਰ ਹੈ ਜੀ। ਨਾਮ ਕੀ ਹੈ? ਨਾਮ ਕੀ ਹੈ? ਨਾਮ ਮੇਰਾ ਬਲਜੀਤ ਕੌਰ। ਅੱਜ ਕੈਂਪ ਲੱਗਣਾ ਕਿਸ ਤਰ੍ਹਾਂ ਪਤਾ ਲੱਗਾ ਸੀ ਇੱਥੇ ਵੀ ਕੈਂਪ ਲੱਗਣਾ ਹੈ? ਜੀ ਅੱਛਾ, ਮੇਰੀ ਧੀ ਹੈ, ਬੱਚੀ ਨੇ ਦੱਸਿਆ। ਕਿੰਨੀ ਉਮਰ ਹੋ ਗਈ ਹੈ ਤੁਹਾਡੀ? ਮੇਰੀ ਉਮਰ ਜੀ 65 ਸਾਲ। ਅੱਜ ਤੋਂ ਪਹਿਲਾਂ ਕਦੀ ਅੱਖਾਂ ਚੈੱਕ ਕਰਾਈਆਂ ਸੀ? ਅੱਖਾਂ ਬਣੀਆਂ ਜੀ ਇਸੇ ਬਰਾੜ ਤੋਂ ਬਣਾਈਆਂ, 2.5 ਸਾਲ ਹੋ ਗਏ ਲੈਂਚ ਪਾਏ। ਠੀਕ ਦੀਦਾ ਸਰ? ਹਾਂਜੀ। ਨਹੀਂ ਜੀ, ਕਿਸੇ ਨੇ ਨਹੀਂ ਮੰਗਿਆ ਗਾ, ਮੈਂ ਝੂਠ ਕਾਹਤੋਂ ਮੰਗਾਂ। ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਪ ਲਾਉਂਦੇ ਆ? ਸ਼ਾਬਾਸ਼ ਉਹਨਾਂ ਦੀ ਜੀ ਆਇਆਂ ਨੂੰ, ਉਹਨਾਂ ਨੂੰ ਜਿਹੜੇ ਦੇਸ਼ ਸੇਵਾ ਕਰਦੇ ਆ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।
मैं ओंकार सिंह ਬਰਾੜ ਆਈ ਹਸਪੀਟਲ ਕੋਟਕਪੂਰਾ ਵੱਲੋਂ ਯੂਨਾਈਟਿਡ ਸਿੱਖ ਮਿਸ਼ਨ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਪਿੰਡ ਔਲਖ ਵਿਖੇ ਇੱਕ ਕੈਂਪ ਲਗਾਇਆ ਜਿਸ ਦੇ ਵਿੱਚ 600 ਦੇ ਕਰੀਬ ਮਰੀਜ਼ਾਂ ਦੀਆਂ ਅੱਖਾਂ ਚੈੱਕ ਕੀਤੀਆਂ ਗਈਆਂ ਅਤੇ ਜ਼ਰੂਰਤਮੰਦ ਮਰੀਜ਼ਾਂ ਨੂੰ ਆਪਰੇਸ਼ਨ ਦੇ ਲਈ ਵੱਖਰਾ ਕਰਕੇ ਬਰਾੜ ਅੱਖਾਂ ਦਾ ਹਸਪਤਾਲ ਕੋਟਕਪੂਰਾ ਵਿਖੇ ਪਹੁੰਚਾਇਆ ਜਿੱਥੇ ਉਹਨਾਂ ਦੇ ਫ੍ਰੀ ਆਪਰੇਸ਼ਨ ਕੀਤੇ ਜਾਣਗੇ। ਇਸ ਤੋਂ ਇਲਾਵਾ ਕੁਛ ਮਰੀਜ਼ ਜਿਨ੍ਹਾਂ ਨੂੰ ਐਨਕਾਂ ਦੀ ਜ਼ਰੂਰਤ ਸੀ ਐਨਕਾਂ ਦਿੱਤੀਆਂ ਗਈਆਂ ਅਤੇ ਬਾਕੀ ਰਹਿੰਦੇ ਮਰੀਜ਼ਾਂ ਨੂੰ ਦਵਾਈਆਂ ਫ੍ਰੀ ਦਿੱਤੀਆਂ ਗਈਆਂ। ਇਸ ਤੋਂ ਇਲਾਵਾ ਯੂਨਾਈਟਿਡ ਸਿੱਖ ਮਿਸ਼ਨ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਮਰੀਜ਼ਾਂ ਨੂੰ ਚੈੱਕ ਕਰਵਾਇਆ ਖਾਣਾ ਖਵਾਇਆ ਅਤੇ ਬਹੁਤ ਹੀ ਪਿਆਰ ਦੇ ਨਾਲ ਸਾਰਿਆਂ ਨੂੰ ਬਿਠਾਇਆ ਗਿਆ ਸਮਝਾਇਆ ਗਿਆ। ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਲੜੀ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਫ੍ਰੀ ਕੈਂਪ ਲਗਾਏ ਜਾ ਰਹੇ ਨੇ। ਇਸ ਇਲਾਕੇ ਨੂੰ ਵੀ ਇੱਕ ਕੈਂਪ ਦਿੱਤਾ। ਅਸੀਂ ਤਹਿ ਦਿਲੋਂ ਧੰਨਵਾਦੀ ਹਾਂ ਯੂਨਾਈਟਿਡ ਸਿੱਖ ਮਿਸ਼ਨ ਦੇ। ਫੋਲੋ ਅਪ ਕਿੱਦਾਂ ਤੁਸੀਂ ਕਰੋਗੇ? ਫੋਲੋ ਅਪ ਦੇ ਵਿੱਚ ਇਹ ਹੈ ਸਰ ਕਿ ਅਸੀਂ ਅਗਲੇ ਦਿਨ ਮਰੀਜ਼ਾਂ ਨੂੰ ਚੈੱਕ ਕਰਾਂਗੇ, ਉਸ ਤੋਂ ਬਾਅਦ ਤਕਰੀਬਨ ਹਫ਼ਤੇ ਦੇ ਵਿੱਚ ਇੱਕ ਵਾਰ ਚੈੱਕ ਕਰਾਂਗੇ, ਉਸ ਤੋਂ ਬਾਅਦ ਇੱਕ ਮਹੀਨੇ ਬਾਅਦ ਚੈੱਕ ਕੀਤਾ ਜਾਏਗਾ। ਇਹ ਸਾਰੀਆਂ ਵਿਜ਼ਿਟ ਅਸੀਂ ਫ੍ਰੀ ਦੇਵਾਂਗੇ ਮਰੀਜ਼ ਨੂੰ ਔਰ ਯੂਨਾਈਟਿਡ ਸਿੱਖ ਮਿਸ਼ਨ ਉਹਦੇ ਵਿੱਚ ਸਾਡੀ ਕਾਫ਼ੀ ਹੈਲਪ ਕਰ ਰਿਹਾ ਹੈ। ਇਹਨਾਂ ਨੇ ਗੱਡੀ ਲਗਾ ਰੱਖੀ ਹੈ ਜਿਹੜੀ ਕਿ ਮਰੀਜ਼ ਨੂੰ ਹੋਸਪਿਟਲ ਲੈ ਕੇ ਜਾ ਰਹੀ ਹੈ ਔਰ ਉੱਥੋਂ ਲੈ ਕੇ ਆ ਰਹੀ ਹੈ। ਥੈਂਕ ਯੂ। ਅੱਜ ਅਸੀਂ ਪਿੰਡ ਔਲਖ ਦੇ ਵਿੱਚ ਯੂਨਾਈਟਿਡ ਸਿੱਖ ਮਿਸ਼ਨ ਵੱਲੋਂ ਲਾਏ ਗਏ ਅੱਖਾਂ ਦੇ ਕੈਂਪ ਦੇ ਵਿੱਚ ਇੱਥੇ ਹਾਜ਼ਰ ਹੋਏ ਹਾਂ। ਸਾਡੇ ਨਾਲ ਇਸ ਕੈਂਪ ਦੇ ਸਪੋਂਸਰ ਬੀਬੀ ਉੱਪਲ ਜੀ, ਮਨਜੀਤ ਕੌਰ ਜੀ ਉੱਪਲ ਜੋ USA ਤੋਂ ਇੱਥੇ ਆਏ ਹੋਏ ਹਨ ਅਤੇ ਇਸ ਕੈਂਪ ਦੀ ਨਿਗਰਾਨੀ ਉਹਨਾਂ ਦੇ ਹੇਠ ਚੱਲ ਰਹੀ ਹੈ। ਉਹਨਾਂ ਦੀ ਦੇਖ ਰੇਖ ਵਿੱਚ ਇਹ ਕੈਂਪ ਲਾਇਆ ਜਾ ਰਿਹਾ ਹੈ ਅਤੇ ਉਹਨਾਂ ਦੀ ਬੇਟੀ ਸਾਡੇ ਨਾਲ ਹੈ। ਅਸੀਂ ਇਹਨਾਂ ਤੋਂ ਪੁੱਛਦੇ ਹਾਂ ਵਟ ਇਜ਼ ਯੂਅਰ ਗੁੱਡ ਨੇਮ? ਹਰਪ੍ਰੀਤ। ਤੁਸੀਂ ਕਿੱਥੋਂ ਆਏ ਹੋ? ਅਸੀਂ ਕੈਲੀਫੋਰਨੀਆ, ਯੂਨਾਈਟਿਡ ਸਟੇਟਸ। ਅੱਛਾ, ਤੁਸੀਂ ਸਪੈਸ਼ਲੀ ਇਸ ਕੈਂਪ ਦੇ ਵਾਸਤੇ ਆਏ ਹੋ? ਹਾਂਜੀ। ਅੱਛਾ ਜੀ, ਤੁਸੀਂ ਅੱਗੇ ਵੀ ਕੈਂਪ ਲਾਉਂਦੇ ਹੋ, ਇਸ ਸਾਲ ਵੀ ਕੈਂਪ ਲਾਇਆ, ਕਿੱਦਾਂ ਮਹਿਸੂਸ ਹੁੰਦਾ ਲੋਕਾਂ ਦੀ ਇਹ ਸੇਵਾ ਕਰਕੇ? ਹਾਂਜੀ, ਬਹੁਤ ਵਧੀਆ ਲੱਗ ਰਿਹਾ। ਅਸੀਂ ਬਹੁਤ ਫੋਰਚੁਨੇਟ ਹੈ ਕਿ ਸਾਨੂੰ ਇਹ ਓਪਰਚੁਨਿਟੀ ਮਿਲਦੀ ਹੈ ਕਿ ਅਸੀਂ ਇਹ ਸੇਵਾ ਲੈ ਸਕੀਏ। ਬਹੁਤ ਜਾਣੇ ਦੀਆਂ ਅੱਖਾਂ ਬਣ ਰਹੀਆਂ, ਅਸੀਂ ਬਹੁਤ ਹੀ ਚੰਗਾ ਲੱਗ ਰਿਹਾ ਕਿ ਦੁਨੀਆ ਬਿਲਕੁਲ ਬੜੀ ਮਿਹਰਬਾਨੀ ਤੁਹਾਡੀ, ਇੱਦਾਂ ਦੀ ਬਹੁਤ ਵਧੀਆ ਸੋਚ ਆ ਕਿ ਲੋਕ ਸੇਵਾ ਤੁਸੀਂ ਕਰ ਰਹੇ ਹੋ, ਲੋਕ ਸੇਵਾ ਦਾ ਜਜ਼ਬਾ ਇਹ ਤੁਹਾਡੇ ਮਨ ਦੇ ਵਿੱਚ ਆ, ਤੁਹਾਡੇ ਪਰਿਵਾਰ ਦੇ ਵਿੱਚ ਆ। ਹਰ ਸਾਲ ਤੁਸੀਂ ਕੈਂਪ ਲਾਉਂਦੇ ਹੋ ਔਰ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਅੱਜ ਵੀ ਆਏ ਹੋਏ ਹਨ ਅਤੇ ਇਹ ਸਾਰਾ ਪੈਸਾ ਜਿਹੜਾ ਆ ਤੁਸੀਂ ਕਿਵੇਂ ਕਰਦੇ ਹੋ? ਹਾਂਜੀ, ਦਸਵੰਤ ਕਰਦੇ ਆ, ਮੇਰੇ ਡੈਡੀ ਅਤੇ ਮੇਰੇ ਚਾਚਾ ਜੀ ਰਲ ਕੇ ਇਹਨਾਂ ਦੀ ਉਹਨਾਂ ਦੇ ਬਿਜ਼ਨਸ ਹੈ, ਸੋ ਇਹਨਾਂ ਦੀ ਸੇਵਾ ਲਈ ਇਕੱਠੇ। ਸੋ ਤੁਸੀਂ ਵੀ ਜੀ ਨਾਲ ਆਇਓ। ਹਾਂਜੀ, ਤੁਸੀਂ ਕਿਸ ਤਰ੍ਹਾਂ ਮਹਿਸੂਸ ਕਰਦੇ ਹੋ ਯੂਨਾਈਟਿਡ ਸਿੱਖ ਮਿਸ਼ਨ ਦੀਆਂ ਇਹ ਸੇਵਾਵਾਂ ਅਤੇ ਪਰਿਵਾਰ ਦੀਆਂ ਸੇਵਾਵਾਂ ਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਹਾਂਜੀ, ਬਹੁਤ ਵਧੀਆ ਲੱਗ ਰਿਹਾ, ਬਹੁਤ ਖੁਸ਼ੀ ਹੋ ਰਹੀ ਹੈ ਕਿ ਇੰਨੇ ਲੋਕਾਂ ਦੀ ਹੈਲਪ ਹੋ ਰਹੀ ਹੈ, ਸਾਥ ਦੇ ਸਕਦੇ ਕਿੰਨੀ ਵੀ ਸੇਵਾ। ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਜਿਹੜੇ ਆ ਗਰੀਬ ਕਮਿਊਨਿਟੀ ਦੇ ਵਿੱਚੋਂ ਆ, ਜਿਹੜੇ ਕਿ ਬੜੇ ਲਾਚਾਰ ਆ ਅਤੇ ਅੱਖਾਂ ਨੂੰ ਚੈੱਕ ਵੀ ਨਹੀਂ ਪਵਾ ਸਕਦੇ, ਡਾਕਟਰ ਕੋਲ ਵੀ ਨਹੀਂ ਪਹੁੰਚ ਸਕਦੇ। ਤੁਸੀਂ ਇੱਥੇ ਕਿਹੜੀਆਂ ਕਿਹੜੀਆਂ ਫੈਸਿਲਿਟੀਆਂ ਜਿਹੜੀਆਂ ਆ ਉਹ ਦੇ ਰਹੇ ਹੋ ਲੋਕਾਂ ਨੂੰ? ਅਤੇ ਮੈਡੀਸਨ ਦਿੱਤੀ ਜਾ ਰਹੀ ਆ ਫ੍ਰੀ? ਹਾਂਜੀ, ਫ੍ਰੀ ਗਲਾਸਿਸ ਹੈਗੇ ਆ, ਫ੍ਰੀ ਓਪਰੇਸ਼ਨ ਆ ਅਤੇ ਸੋ ਇਹ ਇੱਕ ਬੜੀ ਵੱਡੀ ਸੇਵਾ ਹੈ ਅਤੇ ਪਰਮਾਤਮਾ ਤੁਹਾਨੂੰ ਬਲ ਬਖਸ਼ੇ ਅਤੇ ਉਹ ਸੇਵਾ ਜਿਹੜੀ ਆ ਤੁਸੀਂ ਇਸੇ ਤਰ੍ਹਾਂ ਕੰਟੀਨਿਊ ਰੱਖੋ, ਤੁਹਾਡੀ ਕਮਾਈ ਦੇ ਵਿੱਚ ਪਰਮਾਤਮਾ ਵਾਧਾ ਕਰੇ ਅਤੇ ਲੋਕ ਸੇਵਾ ਦਾ ਜਜ਼ਬਾ ਜਿਹੜਾ ਇਸੇ ਤਰ੍ਹਾਂ ਕਾਇਮ ਰਹੇ ਅਤੇ ਹਰ ਸਾਲ ਇਹ ਕੈਂਪ ਜਿਹੜਾ ਆ ਉਹ ਲੱਗਦਾ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ, ਮਿਹਰਬਾਨੀ ਜੀ।